ਸਾਈਕੋਥੈਰੇਪੀ ਦੇ ਬਾਰੇ ਵੀ ਅੱਜ ਖੁੱਲ੍ਹ ਕੇ ਗੱਲ ਕਰਨਾ ਚਾਹੁੰਦਾ। ਦੇਖੋ ਸਾਈਕੋਥੈਰੇਪੀ ਕੀ ਇਲਾਜ ਹੈ? ਆਪਾਂ ਕਹਿੰਦੇ ਹਾਂ ਵੀ ਸੋਚ ਬੜੀ ਬੰਦੇ ਦੀ ਜ਼ਬਰਦਸਤ ਹੁੰਦੀ ਹੈ, ਧਿਆਨ ਬੜਾ ਜ਼ਬਰਦਸਤ ਹੁੰਦਾ ਬੰਦੇ ਦਾ। ਜੇ ਉਹਦਾ ਧਿਆਨ, ਜੇ ਉਹਦੀ ਸੋਚ ਨੈਗੇਟਿਵ ਚੀਜ਼ਾਂ 'ਚ ਹੀ ਲੱਗੀ ਰਹੇਗੀ ਤਾਂ ਉਹਦਾ ਮਨ ਵੀ, ਉਹਦੀ ਭਾਵਨਾਵਾਂ ਵੀ ਨੈਗੇਟਿਵ ਹੋ ਹੀ ਜਾਣਗੀਆਂ। ਤਾਂ ਇਸ ਕਰਕੇ ਨੈਗੇਟਿਵਿਟੀ ਦਾ ਸਾਡੇ ਮਨ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ ਅਤੇ ਇਸ ਚੀਜ਼ ਨੂੰ ਦੂਰ ਕਰਨਾ ਇੱਕ ਪ੍ਰਮੁੱਖ ਕਾਰਨ ਹੁੰਦਾ ਹੈ, ਪ੍ਰਮੁੱਖ ਕੰਮ ਹੁੰਦਾ ਹੈ ਮਨੋਰੋਗ ਵਿਸ਼ੇਸ਼ਗਿਆ ਦਾ। ਜਿਹੜਾ ਮਨੋਵਿਗਿਆਨਿਕ ਹੁੰਦਾ ਉਹ ਇਹਨਾਂ ਚੀਜ਼ਾਂ ਨੂੰ ਸਮਝਦਾ ਹੁੰਦਾ ਕਿ ਇਹਨੂੰ ਕਿਹੜੀ ਚੀਜ਼ ਨੈਗੇਟਿਵ ਕਰ ਰਹੀ ਹੈ, ਇਸ ਬੰਦੇ ਨੂੰ ਕੀ ਪ੍ਰੋਬਲਮ ਹੋ ਰਹੀ ਹੈ। ਕਈ ਵਾਰ ਬੰਦਾ ਦੂਜੇ ਨਾਲ ਤੁਲਨਾ ਕਰ ਰਿਹਾ ਹੁੰਦਾ, ਜੈਲਸੀ ਕਰ ਰਿਹਾ ਹੁੰਦਾ, ਈਰਖਾ ਕਰ ਰਿਹਾ ਹੁੰਦਾ, ਉਹਦੇ ਕਰਕੇ ਉਹ ਬਿਮਾਰ ਪੈ ਜਾਂਦਾ। ਕਈ ਵਾਰ ਉਹ ਆਪਦੇ ਹੀ ਬਾਰੇ ਹੀਣ ਮਹਿਸੂਸ ਕਰ ਰਿਹਾ ਹੁੰਦਾ ਕਿ ਯਾਰ ਮੈਂ, ਮੇਰਾ ਕੱਦ ਨਹੀਂ ਵਧਿਆ, ਮੇਰਾ ਰੰਗ ਪੱਕਾ ਹੈ, ਮੈਂ ਪਤਲਾ ਹੈਗਾ ਜਾਂ ਮੈਂ ਮੋਟਾ ਬਹੁਤ ਹਾਂ। ਤਾਂ ਕਿਸੇ ਵੀ ਤਰ੍ਹਾਂ ਦੀ ਹੀਨਤਾ ਨਾਲ ਉਹ ਪੀੜਿਤ ਹੋ ਸਕਦਾ। ਸੋ ਮਨੋਵਿਗਿਆਨਿਕ ਹੀ ਦੇਖਦਾ ਕਿ ਇਸ ਕੇਸ ਦੇ ਵਿੱਚ ਇਹਦਾ ਕੀ ਚੀਜ਼ ਹੈ ਜਿਹੜੀ ਉਹਨੂੰ ਨੈਗੇਟਿਵ ਕਰ ਰਹੀ ਹੈ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ। ਦੇਖੋ ਜਦੋਂ ਜਿਵੇਂ ਦੂਜੇ ਇਲਾਜਾਂ ਦੇ ਵਿੱਚ ਹੁੰਦਾ ਵੀ ਹਫ਼ਤੇ ਦੀ ਦਵਾਈ ਖਾਧੀ ਅਤੇ ਬੰਦਾ ਠੀਕ ਹੋ ਗਿਆ, ਮਨੋਵਿਗਿਆਨ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਇਹਦੇ ਵਿੱਚ ਥੋੜ੍ਹਾ ਜਿਹਾ ਟ੍ਰੀਟਮੈਂਟ ਲੰਬਾ ਚੱਲਦਾ, 2 ਮਹੀਨੇ ਵੀ ਚੱਲ ਸਕਦਾ, 3 ਮਹੀਨੇ ਵੀ ਚੱਲ ਸਕਦਾ। ਇਹਦੇ ਵਿੱਚ ਜਿਹੜਾ ਮਨੋਵਿਗਿਆਨਿਕ ਹੁੰਦਾ ਉਹ ਹਫ਼ਤੇ ਦੀ ਹਫ਼ਤੇ ਪੇਸ਼ੈਂਟ ਨੂੰ ਬੁਲਾਉਂਦਾ ਅਤੇ ਉਹਨੂੰ ਸਭ ਤੋਂ ਪਹਿਲਾਂ ਉਹਦੇ ਦਿਮਾਗ ਨੂੰ ਰਿਲੈਕਸ ਕਰਨ ਦੀਆਂ ਵਿਧੀਆਂ ਸਿਖਾਉਂਦਾ। ਜਦੋਂ ਘਬਰਾਹਟ ਹੋ ਰਹੀ ਹੁੰਦੀ ਹੈ ਬੰਦੇ ਨੂੰ, ਐਂ ਲੱਗਦਾ ਮੈਨੂੰ ਕੁਛ ਹੋ ਜੂਗਾ, ਮੈਂ ਤਾਂ ਗਿਆ, ਮੈਂ ਮਾਰੀ ਨਾ ਜਾਵਾਂ ਕਿਤੇ, ਮੈਨੂੰ ਕੁਛ ਹੋ ਹੀ ਨਾ ਜਾਵੇ, ਤਾਂ ਇਸ ਤਰ੍ਹਾਂ ਦੇ ਡਰ ਭੈ ਮਹਿਸੂਸ ਕਰਦਾ, ਇੰਨੀ ਜ਼ਿਆਦਾ ਘਬਰਾਹਟ ਉਹਦੀ ਵੱਧ ਜਾਂਦੀ ਹੈ ਵੀ ਉਹਨੂੰ ਐਂ ਲੱਗਦਾ ਮੈਨੂੰ ਸਾਹ ਹੀ ਨਹੀਂ ਆ ਰਿਹਾ, ਮੈਂ ਬਾਹਰ ਜਾ ਕੇ ਸਾਹ ਲਵਾਂ। ਤਾਂ ਉਹੋ ਜਿਹੇ ਕੇਸਿਸ ਦੇ ਵਿੱਚ ਫਿਰ ਸਾਡਾ ਪਹਿਲਾ ਕੰਮ ਕੀ ਹੁੰਦਾ, ਕਿਉਂਕਿ ਮਨੋਵਿਗਿਆਨਿਕ ਦਵਾਈ ਨਹੀਂ ਦਿੰਦੇ, ਮਨੋਵਿਗਿਆਨਿਕ ਕਦੇ ਦਵਾਈ ਨਹੀਂ ਲਿਖਦੇ, ਮਨੋਵਿਗਿਆਨਿਕ ਉਹਨੂੰ ਪਹਿਲਾਂ ਦਿਮਾਗ ਨੂੰ ਰਿਲੈਕਸ ਕਰਨ ਦੀ ਵਿਧੀ ਦੱਸਦੇ ਆ। ਚਾਹੇ ਉਹ PGI ਹੋਵੇ, ਚਾਹੇ AIIMS ਹੋਵੇ, ਜਿੱਥੇ ਵੀ ਸਾਈਕੋਲੋਜਿਸਟ ਹੋਊਗਾ, ਜਿੱਥੇ ਵੀ ਮਨੋਵਿਗਿਆਨਿਕ ਹੋਊਗਾ, ਉਹਨੂੰ 2 ਤਰ੍ਹਾਂ ਦੀ ਐਕਸਰਸਾਈਜ਼ ਸਿਖਾਉਂਦਾ। ਜਿਵੇਂ ਇੱਕ ਐਕਸਰਸਾਈਜ਼ ਨੂੰ ਅਸੀਂ ਕਹਿੰਦੇ JPMR, ਜੈਕੂਬਸਨ ਪ੍ਰੋਗਰੈਸਿਵ ਮਸਲ ਰਿਲੈਕਸੇਸ਼ਨ। ਉਹਦੇ ਵਿੱਚ ਹਰ ਇੱਕ ਮਸਲ ਨੂੰ ਕੱਸ ਕੇ ਢਿੱਲਾ ਛੱਡਣ ਦੀ ਵਿਧੀ ਸਿਖਾਈ ਜਾਂਦੀ ਹੈ, ਕਿਉਂਕਿ ਜਿਹੜੀ ਜਿਹੜੀ ਮਸਕੂਲਰ ਟੈਨਸ਼ਨ ਹੈ ਉਹ ਕਿਤੇ ਨਾ ਕਿਤੇ ਸਾਡੇ ਬ੍ਰੇਨ ਦੀ ਟੈਨਸ਼ਨ ਦੇ ਨਾਲ ਵੀ ਜੁੜੀ ਹੋਈ ਹੈ। ਸੋ ਜਦੋਂ ਸਾਡੀ ਬਾਡੀ ਦੀ ਸਟ੍ਰੈਸ ਘਟਦੀ ਹੈ ਤਾਂ ਸਾਡਾ ਬ੍ਰੇਨ ਵੀ ਰਿਲੈਕਸ ਹੋ ਜਾਂਦਾ, ਸਾਡਾ ਮਾਇੰਡ ਵੀ ਰਿਲੈਕਸ ਹੋ ਜਾਂਦਾ। ਸੋ ਇਹ ਵੀ ਚੀਜ਼ ਖੋਜ ਹੋ ਚੁੱਕੀ ਹੈ। ਦੂਸਰੀ ਅਸੀਂ ਡੀਪ ਬ੍ਰੀਥ, ਸਾਡੇ ਇੰਡੀਆ ਦੀ ਜਿਹੜੀ ਜਿਹਨੂੰ ਅਸੀਂ ਪ੍ਰਾਣਾਇਮ ਕਹਿੰਦੇ ਹਾਂ, ਡੀਪ ਬ੍ਰੀਥ, ਲੰਬੇ ਸਾਹ ਦੀ ਕੋਈ ਵੀ ਕਸਰਤ, ਚਾਹੇ ਆਪਾਂ ਲੋਮ ਵਿਲੋਮ ਕਰਦੇ ਹਾਂ, ਉੱਜਈ ਸਾਂਸ ਕਰਦੇ ਹਾਂ, ਯੋਗਾ ਦੇ ਵਿੱਚ ਕਈ ਤਰ੍ਹਾਂ ਦੀਆਂ ਲੰਬੇ ਗਹਿਰੇ ਸਾਹ ਵਾਲੀਆਂ ਐਕਸਰਸਾਈਜ਼ਾਂ, ਸ਼ੀਤਲੀਕਰਨ ਕਿਰਿਆ ਕਰਾਈ ਜਾਂਦੀ ਹੈ ਨਾ, ਤਾਂ ਉਸੇ ਤਰ੍ਹਾਂ ਦੀਆਂ ਕੁਛ ਐਕਸਰਸਾਈਜ਼ ਅਸੀਂ ਵੀ ਸਿਖਾਉਂਦੇ ਹਾਂ, ਜਿਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਚੇਂਜ ਇਹ ਕਰਦੇ ਹਾਂ ਵੀ ਸਾਹ ਨੂੰ ਥੋੜ੍ਹਾ ਜਿਹਾ ਰੋਕਣਾ ਵੀ ਹੁੰਦਾ, ਲੰਬਾ ਸਾਹ ਲੈ ਲਿਆ ਫਿਰ ਥੋੜ੍ਹੀ ਦੇਰ ਰੋਕ ਕੇ ਰੱਖਿਆ ਫਿਰ ਨੱਕ ਰਾਹੀਂ ਛੱਡਤਾ। ਤਾਂ ਇਹ ਇਸ ਤਰੀਕੇ ਦੇ ਨਾਲ ਇਮੀਡੀਏਟਲੀ ਰਿਲੀਫ ਮਿਲਦਾ, ਬੰਦੇ ਦਾ ਦਿਮਾਗ ਇੱਕਦਮ ਰਿਲੈਕਸ ਹੋ ਜਾਂਦਾ। ਘਬਰਾਹਟ ਦੇ ਵਿੱਚ ਪੇਸ਼ੈਂਟ ਆਇਆ ਹੁੰਦਾ ਸਾਡੇ ਕੋਲ, ਜਦੋਂ ਇਹਨਾਂ ਐਕਸਰਸਾਈਜ਼ਾਂ ਨੂੰ ਕਰਦਾ ਇੱਕਦਮ ਰਿਲੈਕਸ ਹੋ ਜਾਂਦਾ, ਕੋਈ ਗੋਲੀ ਨਹੀਂ ਦਿੱਤੀ, ਕੋਈ ਸਾਈਡ ਇਫੈਕਟ ਨਹੀਂ ਆਇਆ, ਕੋਈ ਨਿਰਭਰਤਾ ਨਹੀਂ ਹੋਈ, ਅਤੇ ਉਹਦੀ ਘਬਰਾਹਟ ਦੂਰ ਹੋ ਗਈ। ਸੋ ਇਸ ਤਰੀਕੇ ਦੇ ਅਸੀਂ ਇਲਾਜ ਕਰਦੇ ਹਾਂ। ਫਿਰ ਦੂਸਰਾ ਅਸੀਂ ਕੰਮ ਕਰਦੇ ਹਾਂ ਵੀ ਯਾਰ ਇਹ ਬੰਦੇ ਦੀ ਸੋਚ ਨੈਗੇਟਿਵ ਕਿਉਂ ਹੈ, ਕੀ ਗੱਲ ਹੋ ਗਈ, ਇਹਦੀ ਸੋਚ ਨੂੰ ਕਿਵੇਂ ਪਲਟੀਏ, ਇਹਦੀ ਸੋਚ ਨੂੰ ਕਿਵੇਂ ਹਟਾਈਏ। ਤਾਂ ਉਹਦੇ ਵਿੱਚ ਜਿਵੇਂ ਉਹਦੇ ਧਿਆਨ ਨੂੰ ਪਲਟਣਾ ਸਿਖਾਉਂਦੇ ਹਾਂ, ਜਿਵੇਂ ਆਪਾਂ ਉਹ ਬੁੱਲੇ ਸ਼ਾਹ ਦਾ ਕੁਛ ਜ਼ਿਕਰ ਸੀਗਾ ਵੀ ਉਹ ਕਹਿੰਦਾ
ਮਨ ਦਾ ਕੀ ਸਮਝਾਉਣਾ, ਇੱਧਰੋਂ ਪਟਣਾ ਇੱਧਰੋਂ ਲਾਉਣਾ। ਤਾਂ ਉਵੇਂ ਜਦੋਂ ਆਪਾਂ ਧਿਆਨ ਨੂੰ ਆਪਦੇ ਪੋਜ਼ਿਟਿਵ ਕੰਮ ਵੱਲ ਲਗਾਵਾਂਗੇ, ਚੰਗੀ ਸੋਚ ਵੱਲ ਲਗਾਵਾਂਗੇ, ਤਾਂ ਆਪਣਾ ਮਨ ਖੁਸ਼ੀ ਨਾਲ ਭਰ ਜਾਂਦਾ। ਜਦੋਂ ਆਪਾਂ ਨੈਗੇਟਿਵ ਹੀ ਸੋਚੀ ਆਉਂਗੇ, ਹਾਏ ਮੇਰੇ ਕੋਲ ਆਹ ਨਹੀਂ, ਮੈਨੂੰ ਆਹ ਨਹੀਂ ਮਿਲਿਆ, ਆਹ ਨਹੀਂ ਹੋਇਆ, ਮੇਰੇ ਮਨ ਮੁਤਾਬਕ ਨਹੀਂ ਹੋ ਰਿਹਾ, ਮੇਰੇ ਮਨ ਮੁਤਾਬਕ ਨਹੀਂ ਹੋ ਰਿਹਾ, ਤਾਂ ਉਦੋਂ ਅਸੀਂ ਉਦਾਸ ਹੋ ਜਾਵਾਂਗੇ। ਕਿਉਂਕਿ ਜਦੋਂ ਲੰਬੇ ਸਮੇਂ ਇਹੀ ਸੋਚੀ ਆਵਾਂਗੇ, ਜੋ ਹੈ ਉਹਨੂੰ ਤਾਂ ਆਪਾਂ ਮੰਨੇ ਹੀ ਨਹੀਂ। ਸੋ ਇਹ ਵੀ ਇੱਕ ਰੀਜ਼ਨ ਹੁੰਦਾ। ਫਿਰ ਉਹਦੇ ਵਿੱਚ ਅਸੀਂ ਸੋਚਾਂ ਨੂੰ ਰੋਕਣਾ ਸਿਖਾਉਂਦੇ ਹਾਂ, ਸੋਚਾਂ ਨੂੰ ਕੰਟਰੋਲ ਕਰਨਾ ਸਿਖਾਉਂਦੇ ਹਾਂ, ਸੋਚਾਂ ਨੂੰ ਮੈਨੇਜ ਕਰਨਾ ਸਿਖਾਉਂਦੇ ਹਾਂ। ਜਿਵੇਂ ਧਿਆਨ ਨੂੰ ਪਲਟਣਾ ਇੱਕ ਵਿਧੀ ਹੋ ਗਈ, ਉਵੇਂ ਡਿਲੇ ਕਰਨਾ ਵੀ ਇੱਕ ਵਿਧੀ ਹੁੰਦੀ ਹੈ। ਸਾਡੇ ਮਨ 'ਚ ਕਾਹਲ ਹੁੰਦੀ ਹੈ, ਹੁਣੇ ਹੀ ਹੋ ਜਾਵੇ, ਹੁਣੇ ਹੋ ਜਾਵੇ, ਹੁਣੇ ਹੋ ਜਾਵੇ, ਤਾਂ ਡਿਲੇ ਕਰਨ ਦੀ ਵਿਧੀ ਸਿਖਾਈ ਜਾਂਦੀ ਹੈ। ਕੁਛ ਟਾਲ ਕੇ ਦੇਖੋ ਆਪਦੇ ਮਨ ਨੂੰ, ਸੋਚ ਨੂੰ। ਫਿਰ ਉਸ ਤੋਂ ਇਲਾਵਾ ਅਸੀਂ ਮੈਡੀਟੇਸ਼ਨ ਵੀ ਸਿਖਾਉਂਦੇ ਹਾਂ, ਜਿਹਦੇ ਵਿੱਚ ਪ੍ਰਤੀਕਿਰਿਆ ਨਹੀਂ ਕਰਨੀ ਹੁੰਦੀ। ਆਪਾਂ ਇੱਕ ਚੀਜ਼ 'ਤੇ ਧਿਆਨ ਇਕਾਗਰ ਕਰਨਾ ਸਿੱਖਦੇ ਹਾਂ, ਅਤੇ ਉਹਦੇ ਵਿੱਚ ਆਪਦੇ ਰਿਐਕਸ਼ਨਸ ਅਸੀਂ ਛੱਡਦੇ ਜਾਂਦੇ ਹਾਂ, ਉਹਦੇ ਨਾਲ ਵੀ ਸੋਚ ਖੜੀ ਹੋ ਜਾਂਦੀ ਹੈ, ਸੋਚ ਰੁਕ ਜਾਂਦੀ ਹੈ। ਸੋ ਸੋਚਾਂ ਉਹਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ ਹੁੰਦੀਆਂ, ਉਹਨੂੰ ਪਤਾ ਲੱਗ ਨਹੀਂ ਰਹਿੰਦਾ ਮੈਂ ਕੀ ਕਰਾਂ। ਤਾਂ ਸੋਚਾਂ ਜਦੋਂ ਖੜਨ ਲੱਗ ਜਾਂਦੀਆਂ, ਰੁਕਣ ਲੱਗ ਜਾਂਦੀਆਂ, ਤਾਂ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ। ਉਹਨੂੰ ਬਿਜ਼ੀ ਕਰਦੇ ਹਾਂ। ਇਹ ਕੁਛ ਸੁਝਾਅ ਮੈਂ ਸਭ ਨੂੰ ਦੇਣਾ ਚਾਹੂੰਗਾ ਵੀ ਬਿਜ਼ੀ ਰਹਿਣਾ ਬਹੁਤ ਹੀ ਵਧੀਆ ਹੈਲਪਫੁਲ ਹੁੰਦਾ। ਜਦੋਂ ਅਸੀਂ ਫ੍ਰੀ ਰਹਿੰਦੇ ਹਾਂ, ਉਦੋਂ ਦਿਮਾਗ ਸਾਡਾ ਨੈਗੇਟਿਵ ਵੀ ਉਹ ਇਹੋ ਜਿਹੀਆਂ ਗੱਲਾਂ ਸੋਚਦਾ ਰਹਿੰਦਾ। ਕਿਸੇ ਚੀਜ਼ 'ਤੇ ਜਦੋਂ ਜ਼ਿਆਦਾ ਫੋਕਸ ਹੋ ਜਾਊਗਾ ਸਾਡਾ, ਤਾਂ ਉਹੀ ਦਿਮਾਗ 'ਚ ਚੱਲਣ ਲੱਗ ਜੂਗੀ, ਉਹੀ ਦਿਮਾਗ 'ਚ ਫਸਣ ਲੱਗ ਜੂਗੀ। ਜੇ ਅਸੀਂ ਆਪਦੇ ਧਿਆਨ ਨੂੰ ਪੋਜ਼ਿਟਿਵ ਕੰਮਾਂ ਵੱਲ ਬਿਜ਼ੀ ਕਰ ਸਕੀਏ ਹੈਲਦੀ, ਤਾਂ ਉਹ ਬਹੁਤ ਹੈਲਪ ਕਰਦੀ ਹੈ। ਫਿਰ ਟਿਪਸ ਦੇ ਵਿੱਚ ਮੈਂ ਇੱਕ ਚੀਜ਼ ਹੋਰ ਵੀ ਸੁਝਾਅ ਦੇਣਾ ਚਾਹੂੰਗਾ ਵੀ